खुदा मैनु पाक बना, पाक खुदा मैनु पाक बना, कर तेरे ते मेरी दुआ, कर तेरे ते मेरी दुआ, पाक खुदा मैनु पाक बना, पाक खुदा मैनु पाक बना, कर तेरे ते मेरी दुआ, कर तेरे ते मेरी दुआ। समझाण मैं लेके आया, रोज समझाण नू मैं लेके आया, रोज समझाण नू मैं लेके आया, रोज समझाण नू मैं लेके आया, कर दे पवित्र मेरे खुदा, ओ मेरे खुदा, मेरे खुदा मैनू दे दे शिफा, मेरे खुदा मैनू दे दे शिफा, कर तेरे ते मेरी दुआ, कर तेरे ते मेरी दुआ, पाक खुदा मैनू पाक बना, पाक खुदा मैनू पाक बना, कर तेरे ते मेरी दुआ, कर तेरे ते मेरी दुआ। ते पवित्र आत्मा मैं गावांगा सना, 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 राह पवित्र विच जहां हो विच जहां, नूर तेरे नाल चमका सदा, नूर तेरे नाल चमका सदा, कर तेरे ते मेरी दुआ, कर तेरे ते मेरी दुआ, पाक खुदा मैनु पाक बना, पाक खुदा मैनु पाक बना, कर तेरे ते मेरी दुआ, कर तेरे ते मेरी दुआ। रूपकारे जल्दी तू आ जा, रूपकारे जल्दी तू आ जा, रूपकारे जल्दी तू आ जा, रूपकारे पेड़ी मार दी तुला किनारे, ओला किनारे, चेरे तेरे नू मैं देखा सदा, तेरे तेरे नू मैं देखा सदा, कर तेरे ते मेरी दुआ, कर तेरे ते मेरी दुआ, पाक खुदा मैनु पाक बना, पाक खुदा मैनु पाक बना, कर तेरे ते मेरी दुआ, कर तेरे ते मेरी दुआ। बीच हनेरे मैं चलदा रहा, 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 तेरी शैतान तो मैनू बचा, ओ मैनू बचा, कर दे तू मेरा जीवन नवा, कर दे तू मेरा जीवन नवा, कर तेरे ते मेरी दुआ, कर तेरे ते मेरी दुआ, पाक
खुदा मैनु पाक बना, पाक खुदा मैनु पाक बना, कर तेरे दिल मेरी दुआ, कर तेरे दिल मेरी दुआ। हे प्रभु मेरी अखां नू रोशनी दे ताचो मैं मौत दी नींद विच ना पे जावा, मेरी वेरी नू इस तरह ना कहन दे कि ओ उसनू हार दिती है। बाप अते बेटे अते रूह पाक दे नाम उत्ते आमीन। साडे प्रभु येशु मसीह दा फसल खुदा बाप दा प्रेम अते रूह पाक दी सांझ तुहाडे नाल होवे अते तुहाडे रूह नाल वी होवे। खुदावंद प्रभु येशु मसीह विच मेरे प्यारे भराओ ते भैणो अते बच्चियों सारियां नू जय येशु मसीह दी जय येशु मसीह दी। प्रभु दी पाक हजूरी विच असी इकट्ठे होए हाँ। इस रोजियां दा दूसरा हफ्ता असी प्रभु दे नेड़े आउण दे लई कोशिश करिए। रोजियां दी समा सानू अपने गुनाहां नू अपनी गलतियां नू माफ़ करके असी खुदा दे नेड़े आउण दा समा है। जितना भी प्रभु दे नेड़े असी पहुँचते हाँ उतना ज़्यादा प्रभु की बरकत प्रभु की आशीर्वाद सानू मिलते हैं। अदे इस रोजियां दे समा दे विच प्रभु येशु मसीह दे दुख तकलीफा नू याद करते हाँ। प्रभु येशु मसीह दे दुख तकलीफा सानू हिम्मत बख्शते हाँ। साढ़े रोजाना जिंदगी दीआं दुख तकलीफा नू साढ़े परेशानियां नू साढ़े बीमारियां नू सामना करन दे लई सानू हिम्मत दिंदे हाँ। अदे ओह हिम्मत अते शक्ति मिलन दे लई असी प्रभु दे नेड़े पहुँचना प्रभु दे कोल पहुँचना बहुत जरूरी है। प्रभु दे कोल पहुँचन दे लई इक्को ही राह है, असी अपनियां सारियां गुनाह अते गलतियां दे लई माफ़ी मंगना चाहिदा है। प्रभु सदा रेडी है सदा तैयार है साढ़े गुनाहां नू माफ़ करन दे लई साढ़े गलतियां नू माफ़ करन दे लई। जदों असी एक कदम प्रभु दे वल रखदे हाँ प्रभु दस कदम साढ़े वल रख के साढ़े कोल आ जांदे हन। उजाड़ पुत्र दा कहानी विच असी वेखदे हाँ उजाड़ पुत्र जदों उन्हें दूरों वेख के जदों वापस आ रहा सी वह बाप भज के वो कोल जाते हैं अते जप्पी पा के उन्हें मिल लेंदे हैं। खुदा परमेश्वर सानू भी इसी तरह करते हाँ जदों असी अपने गुनाह अते गलतियां दे लिए माफ़ी मंगते हाँ खुदा सानू जप्पी पा के सानू स्वीकार करते हाँ। आओ असी इस पाक मसीह कुरबानी दे राही प्रभु दी अगे अस सारियां नू पेश करिए। साढ़े अपने गुनाहां नू साढ़े कमजोरियां नू साढ़े गलतियां नू असी पेश करिए अते खुदा दे कोलों आशीष बरकतां दे लिए मंग करिए। खुदा जरूर सानू बरकतां दे नाल भरपूर करनगे जदों असी अपने गुनाह दी गलतियां तो मुक्त होके अपने जिंदगी नू पवित्र अते पाक बनाउंदे होए प्रभु दे नेड़े आउंदे हाँ। आओ असी इस पाक मसीह कुरबानी दे राही प्रभु दे अगे अपने सारे लोड़ां नू जरूरतां नू प्रार्थनावां नू पेश करिए। प्रभु येशु मसीह साड़ी सारियां प्रार्थनावां नू स्वीकार करन अते सानू अपनियां बरकतां दे नाल भरपूर करन। असी प्रार्थना करिए। ये प्रभु अपनी ना मुखन वाली मेहर नाल अपने कलीसिया नू हिफाजत कर। तेरे तो बहेर फानी इंसान जरूर डिग जावेगा, इसलिए अपनी सदीवी मदद दे नाल सानू हर खतरे तो बचा के रख अते नजात देने वालियां चीज़ां वल साड़ी अगवाई कर। साढ़े प्रभु येशु मसीह तेरे बेटे दे रागी जो तेरे नाल रूपाक दी एकदा विच खुदा जीवन दा ते राज करदा है सदा तो सदा तीक आमीन। अज दा पाठ यशाया नबी दा ग्रंथ उहदा एक अध्याय 10 आयत अते 16 आयत तो 20 आयत तक। सो हे यरूशलम दे लोको तुसी सदोम अते मूरा दे लोकां वांग हो, तुसी प्रभु दे बोलां नू सुनो, तुसी साडे प्रभु दीआं सिख्यावां उत्ते ध्यान देवो, तुसी अपने आप नू शुद्ध करो, तुसी ए सब बुराई करनी छड़ देवो जो मैं देख रहा हाँ, तुसी बुरे काम करने छड्डो सगो भले काम करो, न्याय दा साथ देवो अत्याचार दा विरोध करो, अनाथ दी रक्षा करो अते विधवावां दा पक्ष लवो। प्रभु अगे कहिंदा है आओ हुण असी अपना फैसला करिए,
ਬੇਸ਼ੱਕ ਤੁਹਾਡੇ ਪਾਪਾਂ ਦਾ ਰੰਗ ਲਾਲ ਵੀ ਕਿਉਂ ਨਾ ਹੋਵੇ, ਮੈਂ ਉਹਨਾਂ ਨੂੰ ਬਰਫ਼ ਦੀ ਤਰ੍ਹਾਂ ਚਿੱਟੇ ਕਰ ਦੇਵਾਂਗਾ। ਬੇਸ਼ੱਕ ਉਹ ਬਹੁਤ ਹੀ ਗੂੜੇ ਲਾਲ ਵੀ ਕਿਉਂ ਨਾ ਹੋਣ, ਪਰ ਮੈਂ ਫਿਰ ਵੀ ਉਹਨਾਂ ਨੂੰ ਚਿੱਟੀ ਉਨ ਵਾਂਗ ਚਿੱਟਾ ਕਰ ਦੇਵਾਂਗਾ। ਜੇਕਰ ਤੁਸੀਂ ਮੇਰੀ ਆਗਿਆ ਘਰ ਰਹੋਗੇ ਤਾਂ ਤੁਸੀਂ ਚੰਗੀ ਉਪਜ ਖਾਓਗੇ, ਪਰ ਜੇਕਰ ਤੁਸੀਂ ਮੇਰੇ ਨਾਲ ਵਿਸ਼ਵਾਸਘਾਤ ਕਰੋਗੇ, ਮੇਰੇ ਵਿਰੁੱਧ ਵਿਦਰੋਹ ਕਰੋਗੇ ਤਾਂ ਤੁਸੀਂ ਤਲਵਾਰ ਨਾਲ ਤਬਾਹ ਹੋ ਜਾਓਗੇ। ਇਹ ਮੇਰੇ ਪ੍ਰਭੂ ਦੇ ਆਪਣੇ ਮੂੰਹ ਤੋਂ ਨਿਕਲੇ ਬੋਲ ਹਨ। ਇਹ ਪ੍ਰਭੂ ਦੀ ਪਾਕ ਬਾਣੀ ਹੈ। ਖੁਦਾ ਦਾ ਸ਼ੁਕਰ ਹੋਵੇ। Hallelujah.
ਤੁਹਾਡੇ ਨਾਲ ਹੋਵੇ। ਪਾਠ ਪਵਿੱਤਰ ਅੰਜੀਲ ਦਾ ਸੰਦ ਮੱਤੀ ਦੇ ਅਨੁਸਾਰ ਤੇਰੀ ਵਡਿਆਈ ਹੋਵੇ ਐ ਪ੍ਰਭੂ। ਸੰਦ ਮੱਤੀ ਦੀ ਅੰਜੀਲ ਦਾ 23 ਬਾਬ 1 ਤੋਂ ਲੈ ਕੇ 13 ਇੱਥਕ। ਤਦ ਯੇਸ਼ੂ ਨੇ ਲੋਕਾਂ ਨੂੰ ਅਤੇ ਆਪਣੇ ਚੇਲਿਆਂ ਨੂੰ ਕਿਹਾ, ਧਰਮ ਗ੍ਰੰਥੀ ਅਤੇ ਫਰੀਸੀ ਮੂਸਾ ਦੇ ਗੱਦੀ ਉੱਤੇ ਬੈਠੇ ਹਨ, ਇਸ ਲਈ ਜੋ ਕੁਛ ਉਹ ਤੁਹਾਨੂੰ ਆਖਣ ਉਸ ਉੱਤੇ ਅਮਲ ਕਰੋ ਅਤੇ ਉਹਦੀ ਪਾਲਣਾ ਕਰੋ, ਪਰ ਉਹਨਾਂ ਦੇ ਕੰਮ ਵਰਗੇ ਤੁਸੀਂ ਨਾ ਕਰੋ, ਕਿਉਂਕਿ ਉਹ ਸਿਖਾਉਂਦੇ ਹਨ ਪਰ ਆਪ ਉਸ ਉੱਤੇ ਅਮਲ ਨਹੀਂ ਕਰਦੇ। ਉਹ ਭਾਰੀ ਬੋਝ ਜੋ ਚੁੱਕਣੇ ਔਖੇ ਹਨ ਬੰਨਦੇ ਹਨ ਅਤੇ ਲੋਕਾਂ ਦੇ ਮੋਠਿਆਂ ਦੇ ਉੱਤੇ ਰੱਖਦੇ ਹਨ, ਪਰ ਆਪ ਉਹਨਾਂ ਨੂੰ ਹਿਲਾਉਣ ਲਈ ਆਪਣੀ ਇੱਕ ਉਂਗਲੀ ਤੱਕ ਨਹੀਂ ਲਾਉਂਦੇ। ਉਹ ਆਪਣੇ ਸਾਰੇ ਕੰਮ ਲੋਕ ਵਿਖਾਵੇ ਦੇ ਲਈ ਕਰਦੇ ਹਨ। ਉਹ ਆਪਣੇ ਤਬੀਤਾਂ ਨੂੰ ਚੌੜਾ ਅਤੇ ਆਪਣੀਆਂ ਚਾਲਰਾਂ ਨੂੰ ਲੰਮਾ ਬਣਾਉਂਦੇ ਹਨ। ਉਹ ਦਵਾਵਤਾਂ ਵਿੱਚ ਪ੍ਰਮੁੱਖ ਸਥਾਵਾਂ ਅਤੇ ਸਿਨਗੋਗਾਂ ਦੇ ਵਿੱਚ ਅਗਲੀਆਂ ਕੁਰਸੀਆਂ ਅਤੇ ਬਾਜ਼ਾਰਾਂ ਦੇ ਵਿੱਚ ਸਲਾਮ ਕਰਾਉਣਾ ਅਤੇ ਜਨਤਾ ਦੇ ਕੋਲੋਂ ਰੱਬੀ ਯਾਨੀ ਗੁਰੂ ਜੀ ਅਖਵਾਉਣਾ ਪਸੰਦ ਕਰਦੇ ਹਨ। ਪਰ ਤੁਸੀਂ ਰੱਬੀ ਜਾਂ ਗੁਰੂ ਜੀ ਨਾ ਅਖਵਾਉਣਾ, ਕਿਉਂਕਿ ਤੁਹਾਡੇ ਗੁਰੂ ਇੱਕੋ ਹੀ ਹੈ ਅਤੇ ਤੁਸੀਂ ਸਾਰੇ ਭਾਈ ਭਾਈ ਹੋ। ਧਰਤੀ ਉੱਤੇ ਕਿਸੇ ਨੂੰ ਆਪਣਾ ਪਿਤਾ ਨਾ ਕਹਿਣਾ, ਕਿਉਂਕਿ ਤੁਹਾਡਾ ਇੱਕੋ ਹੀ ਪਿਤਾ ਹੈ ਜੋ ਸੁਰਗ ਵਿੱਚ ਹੈ। ਤੁਸੀਂ ਸਵਾਮੀ ਨਾ ਅਖਵਾਉਣਾ, ਕਿਉਂਕਿ ਤੁਹਾਡਾ ਇੱਕੋ ਹੀ ਸਵਾਮੀ ਹੈ ਯਾਨੀ ਮਸੀਹ। ਤੁਹਾਡੇ ਵਿੱਚੋਂ ਜੋ ਸਭ ਤੋਂ ਵੱਡਾ ਉਹ ਤੁਹਾਡੇ ਸੇਵਕ ਬਣੇ। ਜੋ ਕੋਈ ਆਪਣੇ ਆਪ ਨੂੰ ਵਡਿਆਉਂਦਾ ਹੈ ਉਹ ਨੀਵਾਂ ਕੀਤਾ ਜਾਵੇਗਾ, ਅਤੇ ਜੋ ਕੋਈ ਆਪਣੇ ਆਪ ਨੂੰ ਨੀਵਾਂ ਕਰਦਾ ਹੈ ਉਹ ਵਡਿਆਈਆ ਜਾਵੇਗਾ। ਪ੍ਰਭੂ ਯੇਸ਼ੂ ਮਸੀਹ ਦਾ ਪਵਿੱਤਰ ਅੰਜੀਲ। ਤੇਰੀ ਮਹਿਮਾ ਹੋਵੇ ਐ ਮਸੀਹਾ। ਪ੍ਰਭੂ ਯੇਸ਼ੂ ਮਸੀਹ ਵਿੱਚ ਮੇਰੇ ਪਿਆਰੇ ਭਰਾਓ ਅਤੇ ਭੈਣੋ ਅਤੇ ਬੱਚਿਓ, ਰੋਜ਼ਿਆਂ ਦੀ ਦੂਸਰਾ ਹਫ਼ਤੇ ਦੇ ਵਿੱਚ ਅਸੀਂ ਦਾਖਲ ਹੋਏ ਹਾਂ ਅਤੇ ਸਾਨੂੰ ਸਾਰਿਆਂ ਨੂੰ ਵਿਚਾਰ ਕਰਨ ਦੇ ਲਈ ਸੰਤ ਮੱਤੀ ਦੇ ਅੰਜੀਲ ਉਹਦਾ 23 ਬਾਬ ਦੇ ਵਿੱਚੋਂ ਅਸੀਂ ਅੱਜ ਦਾ ਵਚਨ ਸੁਣਿਆ ਅਤੇ ਇਹਦੇ ਵਿੱਚ ਖੁਦਾਵੰਦ ਪ੍ਰਭੂ ਯੇਸ਼ੂ ਮਸੀਹ ਸਾਨੂੰ ਸਾਰਿਆਂ ਨੂੰ ਇਹ ਯਾਦ ਕਰਾਉਂਦੇ ਹਾਂ। ਜਿਸ ਤਰ੍ਹਾਂ ਫਰੀਸੀ ਲੋਕ ਅੱਗੇ ਧਰਮ ਗ੍ਰੰਥੀ ਲੋਕ ਹੈ, ਉਹ ਯਹੂਦੀ ਦੇਸ਼ ਦੇ ਵਿੱਚ ਜਾਂ ਯਹੂਦੀਆਂ ਦਾ ਜੋ ਮਹਾਨ ਮੰਨਦੇ ਸੀ ਅਤੇ ਉਹ ਬਹੁਤ ਕੁਛ ਕਰਦੇ ਸਨ, ਅਤੇ ਉਹਨਾਂ ਲੋਕਾਂ ਨੇ ਜੋ ਕੁਛ ਤੁਹਾਨੂੰ ਸਿਖਾਉਂਦੇ ਹਾਂ ਉਹਨੂੰ ਉੱਤੇ ਅਮਲ ਕਰਨ ਦੇ ਲਈ ਅਤੇ ਉਹਦਾ ਪਾਲਣਾ ਕਰਨ ਦੇ ਲਈ ਪ੍ਰਭੂ ਸਾਨੂੰ ਆਖਦੇ, ਪਰ ਜੋ ਉਹ ਕਰਦੇ ਹਨ ਉਸ ਕੰਮ ਨੂੰ ਤੁਸੀਂ ਕਦੀ ਵੇਖੋ ਮਤ। ਕਹਿੰਦਾ ਮਤਲਬ ਇਹੀ ਹੈ, ਉਹ ਬਹੁਤ ਕੁਛ ਬੋਲਦੇ ਹਾਂ ਪਰ ਉਹ ਖੁਦ ਆਪਣੇ ਵਿੱਚ ਉਹਦਾ ਅਮਲ ਨਹੀਂ ਕਰਦੇ। ਅਤੇ ਇਹਨਾਂ ਫਰੀਸੀ ਅਤੇ ਧਰਮ ਗ੍ਰੰਥੀ ਲੋਕਾਂ ਦੀ ਜ਼ਿੰਦਗੀ ਅਤੇ ਉਹਨਾਂ ਦੇ ਨਮੂਨੇ ਨੂੰ ਤੁਸੀਂ ਨਾ ਪਾਓ, ਪਰ ਉਹਨਾਂ ਦੀ ਸਿੱਖਿਆਵਾਂ ਨੂੰ ਜ਼ਰੂਰ ਤੁਸੀਂ ਆਪਣੇ ਜ਼ਿੰਦਗੀ ਵਿੱਚ ਸਵੀਕਾਰ ਕਰੋ, ਕਿਉਂਕਿ ਉਹ ਲੋਕ ਵਿਖਾਵੇ ਦੇ ਲਈ ਬਾਕੀ ਲੋਕਾਂ ਦੇ ਸਾਹਮਣੇ ਬਹੁਤ ਕੁਛ ਵਿਖਾਉਣ ਦੇ ਲਈ ਕਰਦੇ ਹਾਂ, ਆਪਣੇ ਪੂਰਾ ਮਨ ਲਗਾ ਕੇ ਪੂਰਾ ਦਿਲ ਲਗਾ ਕੇ ਪ੍ਰਭੂ ਨੂੰ ਵਿਖਾਉਣ ਦੇ ਲਈ ਨਹੀਂ ਕਰਦੇ ਹਨ। ਸਰੀਰ ਰੋਜ਼ਿਆਂ ਦੇ ਸਮਾਂ ਦੇ ਵਿੱਚ ਅਸੀਂ ਇਸ ਵਚਨ ਨੂੰ ਆਪਣੇ ਦਿਲ ਵਿੱਚ ਰੱਖਦੇ ਹੋਏ ਅਸੀਂ ਜ਼ਰੂਰ ਖੁਦਾ ਦਾ ਵਚਨ ਦੇ ਉੱਤੇ ਅਮਲ ਕਰਨਾ ਚਾਹੀਦਾ ਹੈ ਕਿ ਅਸੀਂ ਦੂਸਰਿਆਂ ਨੂੰ ਵਿਖਾਉਣ ਦੇ ਲਈ, ਦੂਸਰਿਆਂ ਦੀ ਪ੍ਰਸ਼ੰਸਾ ਹਾਸਿਲ ਕਰਨ ਦੇ ਲਈ ਜਾਂ ਦੂਸਰਿਆਂ ਦੇ ਜਾਂ ਕਿ ਸਾਡੇ ਨਾਮ ਨੂੰ ਉੱਚਾ ਕਰਨ ਦੇ ਲਈ ਅਸੀਂ ਕੁਛ ਨਾ ਕਰੇ। ਜੋ ਕੁਛ ਅਸੀਂ ਕਰਦੇ ਹਾਂ ਉਹ ਕੰਮ ਪ੍ਰਭੂ ਵੇਖਣਾ ਚਾਹੀਦਾ, ਪ੍ਰਭੂ ਨੂੰ ਵਿਖਾਉਣ ਦੇ ਲਈ ਅਸੀਂ ਕਰਨਾ ਚਾਹੀਦਾ ਹੈ, ਕਿਉਂਕਿ ਧਰਮ ਗ੍ਰੰਥੀ ਅਤੇ ਫਰੀਸੀ ਲੋਕ ਦੂਸਰਿਆਂ ਨੂੰ ਵਿਖਾਉਣ ਦੇ ਲਈ, ਦੂਸਰਿਆਂ ਦੇ ਕੋਲੋਂ ਪ੍ਰਸ਼ੰਸਾ ਹਾਸਿਲ ਕਰਨ ਦੇ ਲਈ ਸਭ ਕੁਛ ਕਰਦੇ ਹਾਂ। ਇਸ ਲਈ ਅੱਜ ਵਚਨ ਵਿੱਚ ਸਾਨੂੰ ਦੱਸਿਆ ਗਿਆ ਹੈ ਕਿ ਇਹ ਜੋ ਦਾਵਤਾਂ ਦੇ ਵਿੱਚ ਅਗਲੀ ਥਾਂ ਉੱਤੇ ਬੈਠਣਾ ਚਾਹੁੰਦੇ ਹਨ ਜਾਂ ਅਗਲੀ ਕੁਰਸੀ ਦੇ ਉੱਤੇ ਬੈਠਣਾ ਚਾਹੁੰਦੇ ਹਨ, ਸਾਰੇ ਲੋਕ ਵੇਖ ਕੇ ਉਹਨਾਂ ਦੀ ਵਡਿਆਈ ਕਰਨ, ਸਾਰੇ ਲੋਕ ਵੇਖ ਕੇ ਇਹ ਸਮਝਣ, ਕਿਉਂਕਿ ਉਹ ਕੋਈ ਮਹਾਨ ਇਨਸਾਨ ਹੈ, ਕਿਉਂਕਿ ਮਹਾਨ ਉਹ ਇਨਸਾਨ ਬਣਦਾ ਹੈ ਜੋ ਆਪਣੇ ਆਪ ਨੂੰ ਹਲੀਮ ਬਣਾਉਂਦਾ ਹੈ। ਪ੍ਰਭੂ ਯੇਸ਼ੂ ਨੇ ਸਾਨੂੰ ਇਹੋ ਹੀ ਸਿਖਾਇਆ ਹੈ, ਉਹ ਆਪਣੇ ਆਪ ਨੂੰ ਹਲੀਮ ਬਣਾ ਕੇ ਸਲੀਬ ਦੇ ਉੱਤੇ ਆਪਣੇ ਜਾਨ ਦੇ ਕੇ ਉਹ ਸਾਨੂੰ ਸਾਰਿਆਂ ਨੂੰ ਸਿਖਾਇਆ ਹੈ, ਹਲੀਮ ਹੀ ਹੈ ਮਹਾਨਤਾ ਦਾ ਸਭ ਤੋਂ ਉੱਤਮ ਗੱਲ।
ਅਤੇ ਇਸ ਲਈ ਅਸੀਂ ਵੀ ਪ੍ਰਭੂ ਦੀ ਅੱਗੇ ਪ੍ਰਾਰਥਨਾ ਕਰੀਏ, ਅਸੀਂ ਆਪਣੇ ਹਲੀਮੀ ਦੇ ਨਾਲ, ਆਪਣੇ ਨਿਮਰਤਾ ਦੇ ਨਾਲ ਅਸੀਂ ਮਹਾਨ ਬਣਨ ਦੀ ਕੋਸ਼ਿਸ਼ ਕਰੀਏ। ਅਸੀਂ ਜੋ ਕੁਝ ਕਰਦੇ ਹਾਂ, ਜੋ ਵੀ ਕੰਮ ਅਸੀਂ ਕਰਦੇ ਹਾਂ, ਉਹ ਸਭ ਪ੍ਰਭੂ ਦੇਖਣਾ ਚਾਹੀਦਾ ਅਤੇ ਪ੍ਰਭੂ ਨੂੰ ਵਿਖਾਉਣ ਦੇ ਲਈ ਸਭ ਕੁਝ ਅਸੀਂ ਕਰਨਾ ਚਾਹੀਦਾ। ਜਦ ਅਸੀਂ ਇਹ ਡਰਦੇ ਹਾਂ, ਪ੍ਰਭੂ ਮੇਰਾ ਸਭ ਕੰਮ ਵੇਖਦੇ ਹਾਂ, ਮੇਰਾ ਸਭ ਵਿਚਾਰ ਨੂੰ ਜਾਣਦੇ ਹਾਂ, ਫਿਰ ਉਹਦੇ ਮੁਤਾਬਿਕ ਅਸੀਂ ਚੰਗਾ ਕੰਮ ਕਰੇਗਾ, ਚੰਗਾ ਵਿਚਾਰ ਰੱਖੇਗਾ, ਕਿਉਂਕਿ ਪ੍ਰਭੂ ਇਹ ਸਭ ਕੁਝ ਵੇਖਦਾ ਹੈ। ਸਾਡੇ ਆਲੇ ਦੁਆਲੇ ਰਹਿਣ ਵਾਲੇ ਲੋਕਾਂ ਨੂੰ ਅਤੇ ਸਾਡੇ ਨਾਲ ਰਹਿਣ ਵਾਲੀਆਂ ਨੂੰ ਵਿਖਾਉਣ ਦੇ ਲਈ ਅਸੀਂ ਕੁਛ ਨਾ ਕਰੇ, ਕਿਉਂਕਿ ਅਸੀਂ ਯੇਸ਼ੂ ਦਾ ਚੇਲੇ ਹੋਣ ਦੇ ਨਾਤੇ ਪ੍ਰਭੂ ਨੂੰ ਵਿਖਾਉਣ ਦੇ ਲਈ ਅਸੀਂ ਆਪਣੀ ਜ਼ਿੰਦਗੀ ਜੀਣਾ ਚਾਹੀਦਾ ਹੈ। ਇਸ ਲਈ ਪ੍ਰਭੂ ਨੇ ਸਾਨੂੰ ਆਖੀਆਂ ਹੈ, ਜੋ ਕੋਈ ਆਪਣੇ ਆਪ ਨੂੰ ਵੱਡਾ ਸਮਝਦਾ ਹੈ ਉਹ ਨੀਵਾਂ ਕੀਤਾ ਜਾਵੇਗਾ, ਜੋ ਕੋਈ ਆਪਣੇ ਆਪ ਨੂੰ ਨੀਵਾਂ ਸਮਝਦਾ ਹੈ ਉਹ ਵੱਡਾ ਕੀਤਾ ਜਾਵੇਗਾ। ਇਹ ਵੱਡਾ ਕਰਨ ਵਾਲਾ ਜਾਂ ਸਾਨੂੰ ਮਹਾਨ ਬਣਾਉਣ ਵਾਲਾ ਉਹ ਪ੍ਰਭੂ ਕਰਦਾ ਹੈ, ਅਤੇ ਇਹ ਸਿਰਫ ਪ੍ਰਭੂ ਕਰ ਸਕਦਾ ਹੈ। ਬਾਕੀ ਲੋਕਾਂ ਦੇ ਕੋਲੋਂ ਪ੍ਰਸ਼ੰਸਾ ਹਾਸਿਲ ਕਰਨ ਦੇ ਰਾਹ ਹੀ ਅਤੇ ਬਾਕੀ ਲੋਕਾਂ ਦੇ ਸਾਹਮਣੇ ਕੋਈ ਨੇਦਾ ਬਣਨ ਦੇ ਰਾਹ ਹੀ ਕੁਛ ਸਮਾਂ ਦੇ ਲਈ ਅਸੀਂ ਉਹਨਾਂ ਦੇ ਸਾਹਮਣੇ ਮਹਾਨ ਹੋਵੇਗਾ, ਪਰ ਹਮੇਸ਼ਾ ਸਾਡੀ ਜ਼ਿੰਦਗੀ ਨੂੰ ਮਹਾਨ ਬਣਾਉਣ ਵਾਲਾ, ਸਦਾ ਦੇ ਲਈ ਖੁਦਾ ਦੇ ਹਜ਼ੂਰੀ ਵਿੱਚ ਇੱਕ ਮਹਾਨ ਇਨਸਾਨ ਬਣਨ ਦੇ ਲਈ ਖੁਦਾ ਸਾਡਾ ਮਦਦ ਕਰਦਾ ਹੈ। ਉਹਦੇ ਲਈ ਸਾਨੂੰ ਚਾਹੀਦਾ ਹੈ, ਅਸੀਂ ਦੂਸਰਿਆਂ ਨੂੰ ਵਿਖਾਉਣ ਦੇ ਲਈ ਨਹੀਂ, ਅਸੀਂ ਸੱਚੇ ਮਨ ਦੇ ਨਾਲ, ਸੱਚੇ ਦਿਲ ਦੇ ਨਾਲ ਅਸੀਂ ਕੰਮ ਕਰਨਾ ਚਾਹੀਦਾ ਹੈ। ਜੋ ਵੀ ਕੰਮ ਅਸੀਂ ਕਰਦੇ ਹਾਂ ਉਹਦੇ ਵਿੱਚ ਅਸੀਂ ਪੂਰਾ ਸੱਚਾਈ ਦੇ ਨਾਲ ਉਸ ਕੰਮ ਨੂੰ ਕਰਨਾ ਚਾਹੀਦਾ, ਤਾਂ ਕਿ ਪ੍ਰਭੂ ਦੇ ਕੋਲੋਂ ਬਰਕਤਾਂ ਦੀ ਆਸ਼ਾ ਪਾਉਣ ਦੇ ਲਈ, ਸਾਨੂੰ ਪ੍ਰਭੂ ਹੀ ਬਰਕਤਾਂ ਦੀ ਆਸ਼ਾ ਦੇ ਨਾਲ ਮਾਲਾਮਾਲ ਕਰ ਸਕਦਾ ਹੈ। ਅਤੇ ਉਸੇ ਤਰ੍ਹਾਂ ਪ੍ਰਭੂ ਯੇਸ਼ੂ ਸਾਨੂੰ ਆਖਦੇ ਹਾਂ, ਇਸ ਧਰਤੀ ਉਤੇ ਤੇ ਕਿਸੇ ਨੂੰ ਵੀ ਤੁਸੀਂ ਪਿਤਾ ਨਾ ਆਖੋ, ਤੁਹਾਡੇ ਲਈ ਇੱਕੋ ਹੀ ਪਿਤਾ ਹੈ ਜੋ ਸਵਰਗ ਵਿੱਚ ਹੈ। ਅਤੇ ਸਾਡੇ ਸੁਰਗੀ ਪਿਤਾ ਸਾਡੇ ਹਰ ਗੱਲ ਨੂੰ ਜਾਣਦਾ ਹੈ, ਅਤੇ ਉਹੀ ਸਾਡਾ ਪਿਤਾ ਹੈ, ਉਹੀ ਸਾਡਾ ਸੁਆਮੀ ਹੈ, ਅਤੇ ਉਹ ਸਾਨੂੰ ਸਾਡੇ ਹਰ ਲੋੜਾਂ ਦੇ ਵਿੱਚ, ਜ਼ਰੂਰਤਾਂ ਦੇ ਵਿੱਚ ਸਾਡੀ ਮਦਦ ਕਰਦੇ ਹਾਂ। ਸ੍ਰੀ ਪਿਆਰੀਓ, ਅਸੀਂ ਜ਼ਰੂਰ ਯਾਦ ਰੱਖਣਾ ਚਾਹੀਦਾ, ਸਾਡਾ ਇੱਕੋ ਹੀ ਪਿਤਾ ਜੋ ਸੁਰਗ ਵਿੱਚ ਹੈ, ਅਤੇ ਉਹ ਸਾਡੇ ਹਰ ਕੰਮ ਦੇ ਵਿੱਚ, ਹਰ ਤਰ੍ਹਾਂ ਦੀ ਲੋੜਾਂ ਦੇ ਵਿੱਚ ਸਾਡੀ ਮਦਦ ਕਰਦਾ ਹੈ। ਇਸ ਲਈ ਉਸ ਨੂੰ ਜ਼ਰੂਰ ਅਸੀਂ ਮੰਨਣਾ ਚਾਹੀਦਾ ਅਤੇ ਉਹਦੀ ਅਗਵਾਈ ਘਟ ਅਸੀਂ ਚੱਲਣਾ ਚਾਹੀਦਾ ਹੈ। ਸਾਡੇ ਹਰ ਕੰਮ ਨੂੰ ਉਹਦੇ ਅੱਗੇ ਅਸੀਂ ਪੇਸ਼ ਕਰਨਾ ਚਾਹੀਦਾ ਹੈ। ਦੂਸਰੇ ਲੋਕਾਂ ਦੇ ਕੋਲੋਂ ਸਾਨੂੰ ਕਈ ਤਰ੍ਹਾਂ ਦਾ, ਉਹਨਾਂ ਨੇ ਸਾਨੂੰ ਮੰਨਣਗੇ, ਸਾਨੂੰ ਵਡਿਆਈ ਕਰਨਗੇ ਅਤੇ ਉਹਨਾਂ ਨੇ ਸਾਨੂੰ ਮਹਾਨ ਸਮਝਣਗੇ, ਉਹ ਸਭ ਕੁਛ ਸਾਡੀ ਜ਼ਿੰਦਗੀ ਵਿੱਚ ਹੁੰਦੇ ਹਨ, ਪਰ ਅਸੀਂ ਨਿਮਰਤਾ ਹੋ ਕੇ, ਹਲੀਮ ਹੋ ਕੇ, ਅਸੀਂ ਪ੍ਰਭੂ ਯੇਸ਼ੂ ਮਸੀਹ ਦੇ ਰਾਹ ਨੂੰ ਅਪਣਾਉਂਦੇ ਹੋਏ, ਪ੍ਰਭੂ ਯੇਸ਼ੂ ਮਸੀਹ ਦੇ ਦੁੱਖਾਂ ਅਤੇ ਤਕਲੀਫਾਂ ਨੂੰ ਯਾਦ ਕਰਦੇ ਹੋਏ, ਅਤੇ ਪ੍ਰਭੂ ਯੇਸ਼ੂ ਦੇ ਉਹ ਪਾਕ ਸਲੀਬ ਨੂੰ ਚੁੱਕ ਕੇ, ਪ੍ਰਭੂ ਯੇਸ਼ੂ ਦੇ ਪਿੱਛੇ ਪਿੱਛੇ ਚੱਲਦੇ ਹੋਏ, ਅਸੀਂ ਪ੍ਰਭੂ ਦੇ ਕੋਲੋਂ ਆਸ਼ਾ ਅਤੇ ਬਰਕਤਾਂ ਹਾਸਿਲ ਕਰ ਸਕਦਾ ਹੈ। ਅਤੇ ਪ੍ਰਭੂ ਯੇਸ਼ੂ, ਬਹੁਤ ਸਾਰੇ ਸੰਦਾਂ ਅਤੇ ਸੰਦਨੀਆਂ ਹਨ ਜਿਨ੍ਹਾਂ ਨੇ ਪ੍ਰਭੂ ਯੇਸ਼ੂ ਮਸੀਹ ਦੇ ਰਾਹ ਨੂੰ ਅਪਣਾਇਆ, ਪ੍ਰਭੂ ਯੇਸ਼ੂ ਮਸੀਹ ਦੇ ਉਹ ਹੀ ਸਲੀਬ ਨੂੰ ਆਪਣੀ ਜ਼ਿੰਦਗੀ ਵਿੱਚ ਰੱਖੀਆਂ, ਅਤੇ ਉਹ ਮੌਤ ਤੱਕ ਪ੍ਰਭੂ ਯੇਸ਼ੂ ਮਸੀਹ ਦੇ ਸਲੀਬ ਦੀ ਤਰ੍ਹਾਂ ਬਹੁਤ ਸਾਰੇ ਦੁੱਖਾਂ ਅਤੇ ਮੁਸੀਬਤਾਂ ਦੀ ਸਾਹਮਣਾ ਕੀਤੇ ਹਨ, ਅਤੇ ਉਹ ਸਾਰੇ ਖੁਦਾ ਦੇ ਨਜ਼ਰਾਂ ਦੇ ਵਿੱਚ ਮਹਾਨ ਬਣੀਆਂ ਹੈ, ਸੁਰਗ ਰਾਜ ਦੇ ਵਿੱਚ ਉਹਨਾਂ ਨੂੰ ਰੁਤਬਾ ਦਿੱਤਾ ਗਿਆ, ਸੰਦ ਜਾਂ ਸੰਦਨੀ ਦਾ ਰੁਤਬਾ ਦਿੱਤਾ ਗਿਆ ਹੈ। ਉਹਦਾ ਇੱਕੋ ਹੀ ਕਾਰਨ ਹੈ, ਇਹ ਧਰਤੀ ਦੀ ਜ਼ਿੰਦਗੀ ਵਿੱਚ, ਆਪਾਂ ਇਹ ਧਰਤੀ ਉੱਤੇ ਜੀਵਨ ਦੇ ਵੇਲੇ ਉਹਨਾਂ ਨੇ ਪ੍ਰਭੂ ਯੇਸ਼ੂ ਮਸੀਹ ਦੇ ਜ਼ਿੰਦਗੀ ਨੂੰ ਅਪਣਾਇਆ, ਅਤੇ ਉਹਦੀ ਤਰ੍ਹਾਂ ਅਤੇ ਉਹਦੇ ਸਲੀਬ ਨੂੰ ਆਪਣੇ ਮੋਢੇ 'ਤੇ ਰੱਖ ਕੇ ਪ੍ਰਭੂ ਯੇਸ਼ੂ ਦੀ ਤਰ੍ਹਾਂ ਜੀਵਨ ਦੇ ਲਈ ਕੋਸ਼ਿਸ਼ ਕੀਤਾ ਹੈ, ਅਤੇ ਦੂਸਰੇ ਲੋਕਾਂ ਨੂੰ ਨਮੂਨਾ ਵੀ ਦਿੱਤਾ ਹੈ, ਅਤੇ ਇਸ ਲਈ ਉਹਨਾਂ ਨੂੰ ਸੁਰਗ ਰਾਜ ਦੇ ਵਿੱਚ ਖੁਦਾ ਨੇ ਖੁਦ ਉਹਨਾਂ ਨੂੰ ਮਹਾਨ ਬਣਾਏ ਹਨ, ਅਤੇ ਉਹਨਾਂ ਨੂੰ ਸੰਦ ਜਾਂ ਸੰਦਨੀ ਦਾ ਰੁਤਬਾ ਦਿੱਤਾ ਗਿਆ ਹੈ। ਇਸ ਲਈ ਸੁਰਗੀ ਜੀਵਨ ਦੇ ਲਈ ਅਸੀਂ ਇਸ ਧਰਤੀ ਉੱਤੇ ਇੱਕ ਚੰਗਾ ਅਤੇ ਨੇਕ ਜ਼ਿੰਦਗੀ ਜੀਵਨ ਦੇ ਲਈ ਖੁਦਾ ਦੇ ਅੱਗੇ ਪ੍ਰਾਰਥਨਾ ਕਰੀਏ, ਇੱਕ ਨੇਕ ਪਿਤਾ ਬਣ ਕੇ, ਜਾਂ ਇੱਕ ਨੇਕ ਮਾਤਾ ਬਣ ਕੇ, ਜਾਂ ਇੱਕ ਨੇਕ ਪਤਨੀ ਬਣ ਕੇ, ਜਾਂ ਇੱਕ ਨੇਕ ਪਤੀ ਬਣ ਕੇ, ਇੱਕ ਨੇਕ ਬੱਚਾ ਬਣ ਕੇ ਆਪਣੇ ਪਰਿਵਾਰ ਵਿੱਚ ਜੀਵਨ ਦੇ ਰਾਹੀ ਆਪਣੇ ਪਰਿਵਾਰ ਦੇ ਵਿੱਚ ਖੁਦਾ ਦੇ ਬਹੁਤ ਸਾਰੇ ਆਸ਼ਾ ਅਤੇ ਬਰਕਤਾਂ ਸਾਨੂੰ ਮਿਲਦੇ ਹਨ। ਅਤੇ ਜਿਹੜੇ ਲੋਕ ਸਾਡੇ ਵੱਲ ਵੇਖਣ, ਉਹ ਜ਼ਰੂਰ ਆਪਣੇ ਮਨ ਵਿੱਚ ਸੋਚਣ ਕਿ ਇਹ ਯੇਸ਼ੂ ਦਾ ਲੋਕ ਹੈ, ਯੇਸ਼ੂ ਨੂੰ ਮੰਨਣ ਵਾਲਾ ਹੈ, ਇਹ ਯੇਸ਼ੂ ਦਾ ਪਰਿਵਾਰ ਹੈ, ਅਤੇ ਇਹ ਯੇਸ਼ੂ ਦੇ ਪਰਿਵਾਰ ਦੇ ਵਿੱਚ ਪਿਆਰ ਬਣਾਈ ਰੱਖਦੇ ਹਨ, ਅਤੇ ਉਹ ਆਪਸ ਵਿੱਚ ਹਰ ਇੱਕ ਦੇ ਨਾਲ ਪਿਆਰ ਅਤੇ ਸ਼ਾਂਤੀ ਵਿੱਚ ਰਹਿੰਦੇ ਹਨ। ਇਸ ਲਈ ਇਹੀ ਸਾਡਾ ਨਮੂਨਾ ਹੈ, ਇੱਕ ਈਸਾਈ ਪਰਿਵਾਰ ਦਾ ਨਮੂਨਾ ਇਹੀ ਹੈ ਬਾਕੀ ਲੋਕਾਂ ਦੇ ਲਈ। ਜਿਹੜੇ ਲੋਕ ਸਾਨੂੰ ਵੇਖਣ,
ਉਹ ਜ਼ਰੂਰ ਇੱਕਦਮ ਪ੍ਰਭੂ ਯੇਸ਼ੂ ਨੂੰ ਯਾਦ ਕਰਨ, ਕਿਉਂਕਿ ਇਹ ਈਸਾਈ ਪਰਿਵਾਰ ਹੈ ਅਤੇ ਉਹ ਪਰਿਵਾਰ ਦੀ ਹਰ ਤਰ੍ਹਾਂ ਦਾ ਖੂਬੀਆਂ ਨੂੰ ਵੇਖ ਕੇ ਪ੍ਰਭੂ ਯੇਸ਼ੂ ਨੂੰ ਯਾਦ ਕਰਨ, ਯੇਸ਼ੂ ਦੇ ਨਾਮ ਜਪਣ, ਅਤੇ ਇਹੀ ਅਸੀਂ ਦੂਸਰੇ ਲੋਕਾਂ ਨੂੰ ਇਸ ਦੁਨੀਆ ਵਿੱਚ ਰਹਿ ਕੇ ਇੱਕ ਚੰਗਾ ਇਨਸਾਨ ਬਣ ਕੇ ਰਹਿ ਕੇ ਦੂਸਰੇ ਰੋਹਾਂ ਨੂੰ ਅਸੀਂ ਇਹੋ ਹੀ ਨਮੂਨਾ ਦੇ ਸਕਦੇ ਹਨ। ਆਓ ਅਸੀਂ ਇਸ ਰੋਜ਼ਿਆਂ ਦੇ ਦੂਸਰੇ ਹਫ਼ਤੇ ਖਾਸ ਕਰਕੇ ਪ੍ਰਭੂ ਦੀ ਅੱਗੇ ਪ੍ਰਾਰਥਨਾ ਕਰੀਏ, ਪ੍ਰਭੂ ਸਾਨੂੰ ਇਸ ਤਰ੍ਹਾਂ ਦਾ ਬਰਕਤਾਂ ਦੀਆਂ ਆਸ਼ੀਸ਼ਾਂ ਦੇਵੇ, ਕਿਉਂਕਿ ਜਿੰਨਾ ਵੀ ਲੋਕ ਸਾਡੇ ਕੋਲ ਆਉਣ, ਸਾਡੇ ਪਰਿਵਾਰ ਵਿੱਚ ਆਉਣ ਅਤੇ ਸਾਨੂੰ ਵੇਖਣ, ਉਹ ਸਾਰੇ ਪ੍ਰਭੂ ਯੇਸ਼ੂ ਨੂੰ ਯਾਦ ਕਰਨ ਅਤੇ ਪ੍ਰਭੂ ਯੇਸ਼ੂ ਦੀ ਆਸ਼ੀਸ਼ਾਂ ਅਤੇ ਬਰਕਤਾਂ ਦੇ ਨਾਲ ਮਾਲਾਮਾਲ ਹੋ ਜਾਣ। ਖੁਦਾ ਸਾਰੀਆਂ ਨੂੰ ਬਰਕਤ ਦੇਵੇ। ਆਮੀਨ। ਵਿੱਚ ਮੇਰੇ ਨਾਮ ਵਿੱਚ ਮੇਰੀ ਸੇਵਾ ਗੁਜਰੇ ਦਿਨਾਂ ਵਿੱਚ ਮੇਰੇ ਨਾਮ ਵਿੱਚ ਮੇਰੀ ਸਾਰਾ ਹੋਇਆ ਦੇਵਾ ਹੋਇਆ ਦੇਵਾ ਪਿਆਰੇ ਭਰਾਓ ਅਤੇ ਭੈਣੋ, ਪ੍ਰਾਰਥਨਾ ਕਰੋ ਮੇਰੀ ਅਤੇ ਤੁਹਾਡੀ ਇਸ ਕੁਰਬਾਨੀ ਪੂਰੀ ਕੁਦਰਤ ਵਾਲੇ ਖੁਦਾ ਬਾਪ ਨੂੰ ਕਬੂਲ ਹੋਵੇ। ਰੱਬ ਇਸ ਕੁਰਬਾਨੀ ਨੂੰ ਤੁਹਾਡੇ ਹੱਥਾਂ ਦੇ ਵਿੱਚੋਂ ਆਪਣੇ ਨਾਂ ਉਸ ਦੇ ਵਡਿਆਈ ਦੇ ਨਾਲੇ ਸਾਡੇ ਤੇ ਸਾਰੇ ਪਾਕ ਕਲੀਸਾ ਦੇ ਭਲੇ ਲਈ ਕਬੂਲ ਕਰੇ। ਏ ਪੂਰੀ ਕੁਦਰਤ ਵਾਲੀ ਅਤੇ ਰਚਨਕਾਰ ਖੁਦਾ, ਅਸੀਂ ਜੋ ਤੇਰੀਆਂ ਅਣਗਿਣਤ ਦਾਤਾਂ ਵਿੱਚੋਂ ਲੈ ਕੇ ਆਉਂਦੇ ਹਾਂ, ਉਹਨਾਂ ਨੂੰ ਕਬੂਲ ਕਰ। ਸਾਡੇ ਲਈ ਜਿਸਮਾਨੀ ਖੁਰਾਕ ਵਜੋਂ ਜੋ ਤੂੰ ਸਾਨੂੰ ਦਿੱਤਾ ਹੈ, ਮਿਹਰ ਕਰਕੇ ਉਸ ਨੂੰ ਬਦਲ ਦੇ ਤਾਂ ਜੋ ਉਹ ਸਾਡੇ ਲਈ ਸਦੀਵੀ ਜੀਵਨ ਲੈ ਆਵੇ। ਸਾਡੇ ਪ੍ਰਭੂ ਯੇਸ਼ ਮਸੀਹ ਦੇ ਰਾਗੀ ਆਮੀਨ। ਪ੍ਰਭੂ ਤੁਹਾਡੇ ਨਾਲ ਹੋਵੇ ਅਤੇ ਤੁਹਾਡੇ ਰੂਹ ਨਾਲ ਵੀ ਹੋਵੇ। ਤੁਸੀਂ ਆਪਣੇ ਦਿਲ ਪ੍ਰਭੂ ਵੱਲ ਲਖਾਓ। ਅਸੀਂ ਆਪਣੇ ਦਿਲ ਪ੍ਰਭੂ ਵੱਲ ਲਗਾਉਂਦੇ ਹਾਂ। ਅਸੀਂ ਆਪਣੇ ਪ੍ਰਭੂ ਖੁਦਾ ਦਾ ਧੰਨਵਾਦ ਕਰੀਏ। ਇਹ ਸਹੀ ਅਤੇ ਯੋਗ ਹੈ। ਹੇ ਪ੍ਰਭੂ ਪਵਿੱਤਰ ਬਾਪੂਰੀ ਕੁਦਰਤ ਵਾਲੇ ਅਤੇ ਅਕਾਲ ਖੁਦਾ, ਇਹ ਸੱਚਮੁੱਚ ਸਹੀ ਅਤੇ ਯੋਗ ਹੈ, ਮੁਕਤੀ ਪਾਉਣ ਦਾ ਰਾਹ ਹੈ। ਅਸੀਂ ਹਰ ਵੇਲੇ ਅਤੇ ਹਰ ਥਾਂ ਯੇਸ਼ ਮਸੀਹ ਆਪਣੇ ਪ੍ਰਭੂ ਦੇ ਰਾਹ ਕੇ ਤੇਰਾ ਧੰਨਵਾਦ ਕਰੀਏ। ਹਰ ਸਾਲ ਤੂੰ ਸਾਨੂੰ ਇਹ ਆਨੰਦ ਭਰੀ ਸਮਾਂ ਦਿੰਦਾ ਹੈ ਤਾਂ ਜੋ ਇਸ ਵਿੱਚ ਅਸੀਂ ਨਵੀਨ ਕੀਤੇ ਮਨ ਅਤੇ ਦਿਲ ਨਾਲ
ਪਾਸਕਾ ਪੇਦ ਨੂੰ ਸਹੀ ਢੰਗ ਦੇ ਨਾਲ ਮਨਾਉਣ ਦੇ ਲਈ ਤਿਆਰੀ ਕਰੀਏ। ਹੇ ਬਾਪ, ਤੂੰ ਸਾਨੂੰ ਆਪਣੀ ਪਿਆਰ ਭਰੀ ਫਕਤੀ ਦਾ ਜਜ਼ਬਾ ਦਿੰਦਾ ਹੈ ਅਤੇ ਆਪਣੀ ਗੁਆਂਢੀਆਂ ਦੀ ਪਿਆਰ ਭਰੀ ਸੇਵਾ ਹੋਰ ਉੱਦਮੀ ਢੰਗ ਦੇ ਨਾਲ ਕਰਨ ਦਾ ਫਸਲ ਦਿੰਦਾ ਹੈ। ਜਿਵੇਂ ਅਸੀਂ ਉਹਨਾਂ ਘਟਨਾਵਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਮਸੀਹ ਦੇ ਵਿੱਚ ਸਾਨੂੰ ਨਵਾਂ ਜੀਵਨ ਦਿੱਤਾ ਹੈ, ਤਾਂ ਤੂੰ ਸਾਡੇ ਵਿੱਚ ਆਪਣੇ ਬੇਟੇ ਦੇ ਸਰੂਪ ਨੂੰ ਪੂਰੀ ਤਰ੍ਹਾਂ ਡਾਲਦਾ ਹੈ। ਇਸ ਲਈ ਫਰੀਸੀਆਂ ਅਤੇ ਮਹਾਂਫਰੀਸੀਆਂ ਸੁਰਗ ਦੀਆਂ ਸਾਰੀਆਂ ਸੰਦਾਂ ਅਤੇ ਸਾਰੇ ਸੁਰਗੀ ਲਸ਼ਕਰਾਂ ਦੇ ਨਾਲ ਮਿਲ ਕੇ ਤੇਰੀ ਮਹਿਮਾ ਦੇ ਗੀਤ ਗਾਉਂਦੇ ਹੋਏ ਯੇ ਐਲਾਨ ਕਰਦੇ ਹਾਂ। ਪਾਕ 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 ਲਸ਼ਕਰਾਂ ਦੇ ਪ੍ਰਭੂ ਖੁਦਾ, ਸਵਰਗ ਅਤੇ ਧਰਤੀ ਤੇਰੇ ਜਲਾਲ ਨਾਲ ਭਰਪੂਰ ਹਨ। ਉਚਾਈਆਂ ਵਿੱਚ ਹੋਸਾਨਾ, ਮੁਬਾਰਕ ਹੈ ਉਹ ਜੋ ਪ੍ਰਭੂ ਦੇ ਨਾਮ ਤੇ ਆਉਂਦਾ ਹੈ, ਉਚਾਈਆਂ ਵਿੱਚ ਹੋਸਾਨਾ। ਹੇ ਪ੍ਰਭੂ, ਤੂੰ ਸੱਚਮੁੱਚ ਪਾਕ ਹੈ ਅਤੇ ਸਭ ਪਵਿੱਤਰਤਾ ਦਾ ਸੋਮਾ ਹੈ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਜਿਸ ਤਰ੍ਹਾਂ ਤਰੇਲ ਪੈਂਦੀ ਹੈ ਉਸੇ ਤਰ੍ਹਾਂ ਆਪਣੇ ਰੂਹ ਪਾਕ ਨੂੰ ਭੇਜ ਕੇ ਇਹਨਾਂ ਨਜ਼ਰਾਣੀਆਂ ਨੂੰ ਪਵਿੱਤਰ ਕਰ, ਤਾਂ ਜੋ ਇਹ ਸਾਡੇ ਲਈ ਪ੍ਰਭੂ ਯੇਸ਼ੂ ਮਸੀਹ ਦਾ ਬਦਨ ਅਤੇ ਲਹੂ ਬਣ ਜਾਵੇ। ਉਸਨੇ ਆਪਣੇ ਮਰਜ਼ੀ ਨਾਲ ਆਪਣੇ ਆਪ ਨੂੰ ਦੁੱਖ ਤਸੀਹਿਆਂ ਦੇ ਲਈ ਸੌਂਪਦੇ ਹੋਏ ਰੋਟੀ ਲਈ ਧੰਨਵਾਦ ਕਰਦੀ ਆ ਰੋਟੀ ਤੋੜੀ ਅਤੇ ਆਪਣੇ ਚੇਲਿਆਂ ਨੂੰ ਦਿੱਤੀ। ਇਹ ਕਹਿੰਦੇ ਹੋਏ ਤੁਸੀਂ ਸਾਰੇ ਇਹ ਲਵੋ ਅਤੇ ਇਸ ਵਿੱਚ ਖਾਓ, ਕਿਉਂਕਿ ਇਹ ਮੇਰਾ ਬਦਨ ਹੈ ਜਿਹੜਾ ਤੁਹਾਡੇ ਲਈ ਕੁਰਬਾਨ ਕੀਤਾ ਜਾਵੇਗਾ। ਐ ਮੇਰੇ ਪ੍ਰਭੂ, ਐ ਮੇਰੇ ਖੁਦਾ। ਇਸੇ ਤਰ੍ਹਾਂ ਭੋਜਨ ਕਰਨ ਤੋਂ ਬਾਅਦ ਉਸਨੇ ਪਿਆਲਾ ਲਿਆ, ਇੱਕ ਵਾਰ ਫਿਰ ਧੰਨਵਾਦ ਕਰਦੀਆਂ ਪਿਆਲਾ ਆਪਣੇ ਚੇਲਿਆਂ ਨੂੰ ਦਿੱਤਾ। ਇਹ ਕਹਿੰਦੇ ਹੋਏ ਤੁਸੀਂ ਸਾਰੇ ਇਹ ਲਵੋ ਅਤੇ ਇਸ ਵਿੱਚ ਪੀਵੋ, ਕਿਉਂਕਿ ਇਹ ਮੇਰੇ ਲਹੂ ਦਾ ਪਿਆਲਾ ਹੈ, ਨਵੇਂ ਅਤੇ ਸਦੀਵੀ ਨੇਮ ਦਾ ਲਹੂ ਜੋ ਤੁਹਾਡੇ ਅਤੇ ਬਹੁਤੀਆਂ ਵਾਸਤੇ ਗੁਨਾਹਾਂ ਦੀ ਮਾਫ਼ੀ ਲਈ ਵਹਾਇਆ ਜਾਵੇਗਾ। ਮੇਰੀ ਯਾਦ ਵਿੱਚ ਇਹ ਕਰਿਆ ਕਰੋ। ਮੇਰੇ ਪ੍ਰਭੂ, ਐ ਮੇਰੇ ਖੁਦਾ। ਈਮਾਨ ਦਾ ਭੇਦ। ਐ ਪ੍ਰਭੂ, ਅਸੀਂ ਤੇਰੀ ਮੌਤ ਦਾ ਐਲਾਨ ਕਰਦੇ ਹਾਂ ਅਤੇ ਤੇਰੇ ਜੀਵਨ ਦੀ ਮਨਾਦੀ ਕਰਦੇ ਹਾਂ ਜਦ ਤੱਕ ਤੂੰ ਫਿਰ ਆਵੇਂਗਾ। ਹੇ ਪ੍ਰਭੂ, ਅਸੀਂ ਯੇਸ਼ੂ ਮਸੀਹ ਦੀ ਮੌਤ ਅਤੇ ਅਸੀਂ ਜੀਵਨ ਦੀ ਯਾਦਗਾਰੀ ਨੂੰ ਮਨਾਉਂਦੇ ਹੋਏ ਤੈਨੂੰ ਜੀਵਨ ਦੀ ਰੋਟੀ ਅਤੇ ਮੁਕਤੀ ਦਾ ਪਿਆਲਾ ਚੜਾਉਂਦੇ ਹਾਂ। ਅਸੀਂ ਤੇਰਾ ਧੰਨਵਾਦ ਕਰਦੇ ਹਾਂ ਕਿਉਂ ਜੇ ਤੂੰ ਸਾਨੂੰ ਯੋਗ ਠਗਰਾਇਆ ਅਸੀਂ ਤੇਰੀ ਹਜ਼ੂਰੀ ਵਿੱਚ ਦਾਖਲ ਹੋ ਕੇ ਤੇਰੀ ਸੇਵਾ ਕਰੀਏ। ਅਸੀਂ ਹਲੀਮੀ ਦੇ ਨਾਲ ਦੁਆ ਕਰਦੇ ਹਾਂ ਮਸੀਹ ਦਾ ਬਦਨ ਅਤੇ ਲਹੂ ਵਿੱਚ ਹਿੱਸਾ ਲੈਣ ਦੁਆਰਾ ਅਸੀਂ ਰੂਹ ਪਾਕ ਰਾਗੀ ਏਕਦਾ ਵਿੱਚ ਬਚੇ ਰਹੀਏ। ਹੇ ਪ੍ਰਭੂ, ਸਾਰੀ ਧਰਤੀ ਉੱਤੇ ਫੈਲੀ ਹੋਈ ਆਪਣੇ ਕਲੀਸੀਆਂ ਨੂੰ ਯਾਦ ਕਰ ਅਤੇ ਉਸ ਨੂੰ ਸਾਡੇ ਸੰਤ ਪਾਪ ਫ੍ਰਾਂਸਿਸ, ਵਿਸ਼ਵ ਫਰਾਂਗੋ, ਵਿਸ਼ਵ ਆਗਨਲੋ ਅਤੇ ਸਾਰੇ ਵਿਸ਼ਵਾਂ ਪੁਰੋਗਤ ਅਤੇ ਸਾਰੇ ਲੋਕਾਂ ਨੂੰ ਪਿਆਰ ਦੀ ਸੰਬੰਧ ਵਿੱਚ ਕਾਇਮ ਰੱਖ। ਸਾਡੇ ਭੈਣਾਂ ਭਰਾਵਾਂ ਨੂੰ ਯਾਦ ਕਰ ਜਿਹੜੇ ਜੀ ਉੜਨ ਦੀ ਉਮੀਦ ਨਾਲ ਸੋ ਗਏ ਹਨ ਅਤੇ ਉਹਨਾਂ ਸਾਰਿਆਂ ਨੂੰ ਜੋ ਤੇਰੇ ਰਹਿਮ ਵਿੱਚ ਮਰ ਗਏ ਹਨ, ਇਹਨਾਂ ਦਾ ਤੂੰ ਆਪਣੇ ਹਜ਼ੂਰੀ ਦੀ ਚਾਨਣ ਵਿੱਚ ਸਵਾਗਤ ਕਰ। ਹੇ ਪ੍ਰਭੂ, ਅਸੀਂ ਬੇਨਤੀ ਕਰਦੇ ਹਾਂ ਸਾਡੇ ਸਾਰਿਆਂ ਉੱਤੇ ਦਇਆ ਕਰ, ਤਾਂ ਜੋ ਤਨ ਕੁਵਾਰੀ ਮਰੀਏ ਖੁਦਾ ਦੀ ਮਾਂ ਦੇ ਨਾਲ ਉਸੇ ਕੁਵਾਰੀ ਦੇ ਮੁਬਾਰਕ ਵਰਸੰਦ ਯੂਸਫ ਦੇ ਨਾਲ ਧੰਨ ਰਸੂਲਾਂ ਅਤੇ ਤੇਰੇ ਸਾਰੇ ਸੰਦਾਂ ਦੇ ਨਾਲ ਜਿਨ੍ਹਾਂ ਨੇ ਸਾਰੇ ਯੁਕਾਮ ਵਿੱਚ ਤੈਨੂੰ ਕੁਛ ਕੀਤਾ ਹੈ, ਅਸੀਂ ਸਦੀ ਵੀ ਜੀਵਨ ਦੀ ਵਾਰਿਸ ਹੋਣ ਦੀ ਹੱਕਦਾਰ ਬਣ ਜਾਵਾਂਗੇ ਅਤੇ ਤੇਰੇ ਬੇਟੇ ਯੇਸ਼ੂ ਮਸੀਹ ਦੇ ਰਾਹੀਂ ਤੇਰੀ ਵਡਿਆਈ ਅਤੇ ਉਸਤਤ ਕਰਾਂਗੇ। ਉਸੇ ਰਾਹੀਂ ਅਤੇ ਉਸੇ ਨਾਲ ਅਤੇ ਉਸੇ ਵਿੱਚ ਇਹ ਖੁਦਾ ਪੂਰੀ ਕੁਦਰਤ ਵਾਲੇ ਬਾਪ ਰੂ ਪਾਕ ਦੀ ਏਕਦਾ ਵਿੱਚ ਸਭ ਜਲਾਲ ਅਤੇ ਵਡਿਆਈ ਤੇਰੀ ਗੀ ਹੈ ਸਦਾ ਤੋਂ ਸਦਾ ਤੀਕਰ, ਆਮੀਨ। ਆਓ ਅਸੀਂ ਸਾਰੇ ਮਿਲ ਕੇ ਭਰੋਸੇ ਦੇ ਨਾਲ ਖੁਦਾ ਬਾਪ ਦੀ ਅੱਗੇ ਪ੍ਰਾਰਥਨਾ ਕਰੀਏ। ਜਿਸ ਤਰ੍ਹਾਂ ਸਾਡਾ ਮੁਕਤੀਦਾਤਾ ਪ੍ਰਭੂ ਯੇਸ਼ੂ ਮਸੀਹ ਨੇ ਸਾਨੂੰ ਸਾਰਿਆਂ ਨੂੰ ਸਿਖਾਇਆ ਹੈ, ਇਹ ਸਾਡੇ ਬਾਪ ਜਿਹੜਾ ਅਸਮਾਨ ਤੇ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ,
तेरा राज आवे, तेरी मर्जी जिस राज समान ते पूरी हुंदी है जमीन ते भी होवे। साडे रोज रोटी अज सानू दे, साडे असूसां नू माफ कर जिस तरह असीं अपने असूर वाले नू माफ करदे हां। सानू अजमाइश विच ना पा सगों बुराई तों बचा। आमीन। हे प्रभु असीं प्रार्थना करदे हां सब बुराई तों सानू बचा, अपने रहम नाल साडे दिनां दे विच शांति दे, ता जो तेरी दया दी मदद नाल असीं हमेशा गुनाहां तों मुक्त रहीए अते हर मुसीबत सुरक्षित रहीए। जिवें मुबारक उम्मीद रखदे होए असीं यीशु मसीह साडे मुक्तिदाते दी आउण दी उड़ीक करदे हां, क्यों जो राज कुदरत ते जलाल जुगो जुग तेरा ही है। हे प्रभु यीशु मसीह आ तू अपने रसूलां नूं आखियां मैं तुहानूं शांति दिंदा हां, अपनी शांति मैं तुहानूं प्रदान करदा हां। तू साडे गुनाहां नूं नहीं सगो अपने कलीसिया दे मां नूं वेख अते उस नूं तेरी मर्जी मुताबिक शांति अते एकता प्रदान कर। तू जो जीवन दे राज करदा है सदा तो सदा तीक। आमीन। प्रभु दी शांति सदा तुहाडे नाल होवे अते तुहाडे नाल भी होवे। आओ असी एक दूजे नूं शांति दा सलाम देईए। अलेले खुदा दे तू जिहड़ा दुनिया दे गुनाह चुक लैंदा है साडे उत्ते दया कर। अलेले खुदा दे जिहड़ा दुनिया दे गुनाह चुक लैंदा है साडे उत्ते दया कर। ਅਲੇਲੇ ਖੁਦਾ ਦੇ ਤੁਰਾ ਦੁਨੀਆ ਦੇ ਗੁਨਾਹ ਚੁੱਕ ਲੈਂਦਾ ਹੈ ਸਾਨੂੰ ਸ਼ਾਂਤੀ ਦੇ। ਦੇਖੋ ਖੁਦਾ ਦੇ ਲੈ ਲੈ ਇਹਨੂੰ ਵੇਖੋ ਜਿਹੜਾ ਸੰਸਾਰ ਦੇ ਗੁਨਾਹ ਚੁੱਕ ਲੈਂਦਾ ਹੈ ਤਾਂ ਨਿਹਨ ਉਹ ਜਿਹੜੇ ਲੇਲੇ ਦੇ ਬੋਝ ਲਈ ਸੱਦੇ ਗਏ ਹਨ। ਐ ਪ੍ਰਭੂ ਮੈਂ ਸਿਓਤਾ ਨਹੀਂ ਹਾਂ ਕਿ ਤੂੰ ਮੇਰੀ ਗੱਲ ਸੁਣ ਲਿਆਵੇਂ, ਪਰ ਇਹ ਸ਼ਬਦ ਨਾਲ ਤਾਂ ਮੇਰੀ ਰੂਹ ਚੰਗੀ ਹੋ ਜਾਵੇਗੀ। ਸਾਥੀਆ ਮੇਰੇ ਦਿਲ ਵਿੱਚ ਆ ਕੇ ਵਸ ਜਾ,
तेरा पाक है मेरे पाप मिटा तेरी शक्ति गवा मेरे पाप मिटा तेरी शक्ति गवा मेरे दिल होवे शुद्ध सदा मेरे दिल विच आके बसदा मैनू अपना बना ले मेरे शाफिया जद मैं पुकारिया न्याय करने वाले खुदा ने मैनु जवाब दिता मेरे दुखा तो तू मैनु छुड़ाया ए प्रभु मेरे उत्ते तरस का अते मेरी दुआ सुन असी प्रार्थना करिए ये प्रभु इस पाक अलतार तो मिलन वाला भोजन साढ़े जीवन दे विच फक्ती नू वधावे अते ओ साढ़े लिए तेरे मेल मिलाप दे काम दी सदीवी मदद बनिया रहे साढ़े प्रभु येशु मसीह दे राही आमीन प्रभु तुहाडे नाल होवे अते तुहाडी रू नाल भी होवे अपने सिर चुकाओ ते खुदा दी आशीष ले दुआ करो हे प्रभु अपने ईमानदारां दी पुकार नू मेहर नाल सुन अते उना दिया रूहां दी थकावट नू दूर कर तेरे तो माफ़ी हासिल करके ओ तेरियां बरकतां दे विच सदा खुशी मना सकन साढ़े प्रभु येशु मसीह दे राही आमीन सर्वशक्तिमान खुदा बाप अते बेटे अते रूह पाक तुहानू सारियां नू आशीर्वाद देवे आमीन कुर्बानी अर्पण की गई मसीह दे शांत विच आईए खुदा दा शुक्र होवे दुआ याद कर मेहरबान कुंवारी मरियम भगत ने सुनिया कोई तेरी बना ला दिया तेरी मदद चाहते हैं तेरी सिफारिश मानते हैं तेरे तो काली गा होवे ऐ कुंवारी कुंवारियां दी अदे मेरी मां मैं तसल्ली नाल मैं दरगन सौंदा हां अदे तेरे लोग के मैं गुनाही रंदा हां ऐ दयारी हुई कलाम दी मां मेरी अर्जन के ना जान सब मेहरबान ना सुन अति कबूल कर आमीन मां मरियम शांति दी रानी साडे लिए दुआ कर Yeah.